फर्स्ट तो अर्श तक प्रोग्राम वेखण वालों पूनम लबाना दी सत श्री अकाल। बेशक किसी भी शख्सियत की जिंदगी रातों रात या पलछिन च इतिहास बन जाती है, पर उस इतिहासिक घटना के पिछे की मशक्कत करनिया पैंदियां ने, एदी घटना बहुत बहुत लंबी होंदी है। अज असी भारत ते पंजाब दी धरती दी उन्हां शख्सियतां नूं मिलाण जा रहे हैं जो बहुत पहला रोजगार नूं लभदे हुए विदेशां च जा वसे सन। विदेशी धरती ने पंजाबियों नूं मान सम्मान पैसा रुतबा सब कुछ दिता, पर उन्हां नूं पाण वास्ते उन्हां नूं बहुत मशक्कत करनी पई, काफ़ी कठिनाइयां दा सामना भी करना पिया। फर्स्ट तो अर्श तक उह किवें पुजे, इह सुणदे हां उन्हां दी जुबानी। अज असी तुहानूं मिलवाण जा रहे हैं उन्हां चमकदियां सितारियां च इक सितारा हरजिंदर सिंह जोड़िया नूं, जिन्हां दा फर्स्ट तो अर्श तक दा सफर छोटी उम्र ही शुरू हो गया सी। छोटी उम्र ही वह पंजाब की धरती नूं छड्ड के हांगकांग जा वसे। अजकल हांगकांग च थाई सिंह दे नां ते मशहूर ने, जिहदा चाइनीज़ लैंग्वेज मतलब है वड्डा सिंह। हांगकांग दी मन्निया पर मन्निया कंपनियों विच इक कंपनी जेजी सिक्योरिटी दे नाम नाल मशहूर है। उस कंपनी नूं हरजिंदर सिंह जोड़िया चला रहे हैं, जिसका मुख्य काम हांगकांग च सिक्योरिटी प्रोवाइड कराना। इस कंपनी विच ब्रिटिश, चाइनीज़, थाईलैंड के अलावा 250 इंडियंस काम कर रहे हैं। आओ हुण आपां जोड़िया सब तो पुछदे हां कि वो पंजाब विच किस जगह तो हैं ते उन्हां दी फैमिली च कौन कौन है। मैं हरजिंदर सिंह जोड़िया हांगकांग तो चैनल देख रहे सारे दर्शकों नूं सत श्री अकाल बुलांदा। मैं जोड़े पिंड दा रहण वाला, जिहड़ा कि पट्टी दे 5-4 किलोमीटर दूर है। प्रताप सिंह कैरों अपने होए ने, उन्हां दे पिंड भी उन्हां दे बहुत लागे साढ़े। असीं तीन भरा एक भैण बचपन तो ही इत्थे आए हुए हैं। बाद विच एक भरा मेरा इंग्लैंड चला गया, 4 साल हो गए। दूसरा जिहड़ा वा वो इत्थे है। सिस्टर मेरी जिहड़ी आ वह शादी तो बाद USA सैट हो गई। तो आओ आपां जानदे हां कि हरजिंदर सिंह जी का हांगकांग का सफर किवें शुरू होया। ये मैं सब तो पहला तो साढ़े जेडे बजुर्ग से साडे पिता जी उन्होंने मामा जी, उन्हों का मैं बहुत धन्यवाद करूँगा कि जिन्होंने सानू इतने मंगाया। सब तो पहला मेरे चाचा जी इतने आए, उन्होंने 3 साल आने तो बाद फिर पिता जी उन्होंने उन्होंने इतने मंगा लिया। फिर बाद मेरिया शिकायत आदि कि पढ़ता नहीं। उस तो बाद फिर खैर पढ़न का जट्टा के मुंडे तुम्हें पता ही है जिन्हें कि पढ़ते उत्थे। उस तो बाद फिर मैनू भी इन्होंने उस टाइम के मजबूरी ना ही मंगाया सी, पर बाद में खैर सारा ठीक ही हो गया। तो आओ आप हरजिंदर सिंह जी तो पुछते हैं कि वह पंजाब च की कम करते सी। कम साडा खेतीबाड़ी का सीगा, जो जट्टा का आम पुराना हुंदा। मेरे पिता जी और चाचा जी दोनों फौज में भर्ती सी, तो घर में मैं ही वड्डा सी। तो मेरे बापू जी जिहड़े बजुर्ग सन, 8 किले साढ़े को जमीन दे सी, वह भी असी हिस्से दिते सी। तो हिस्से वाले नाल कहिंदे भी एक बंदा तुहाडा नाल काम करना तो जरूरी चाहिए हुंदा, इस करके सारा काम नाल मैं करवाउंदा सी। जिवें हल वाहुणा, सुहागा फेरना, कमाद गोडने, मकई गोडी, सारा कुछ मैं अपने 14 साल की उम्र तो पहला मैं जो भी खेतीबाड़ी का काम है मैं अपने हथी आप करके देखा। जोड़े साहब तो पुछदे हां कि हांगकांग विच कीड़ियां मुश्किलों का सामना करना पिया। मुश्किलों तो इस तरह जी, जिहड़ा भी एक करी घरों उठ के प्रदेश से आउंदा उहनूं शुरू शुरू विच सारयां नूं मुश्किल काफ़ी आउंदियां ने और फेस भी करनियां पैंदियां ने। असीं भी जदों इत्थे आए हाँ, पिता जी होणी इकल्ले कमाउण वाले सी, सारा परिवार असीं खाण वाला सी। मैनूं याद आ कि सब तो पहला नौकरी जिहड़ी असीं कीती आ, मैं $10 के $10.50 ते पैकिंग करन दी कीती सी। उस तो बाद फिर आस्ते आस्ते मैं भी जिवें कि पिता जी पहला सिक्योरिटी 'च काम करते सी, तो मैं भी सिक्योरिटी 'च काम कर ला पिया। उस तो बाद विच फिर मैं ड्राइवरी शुरू कर दिती, बहुत चिर मैं ड्राइवरी भी करता रहा। ड्राइवरी के नाल नाल ही मैनू एक ऐसा इंसान मिल गया जिन्हें कि मेरी जिंदगी विच बहुत मदद की। उन्हें फिर मैनू मेरी अपनी कंपनी शुरू कर दी, जिहदा नाम कि पहला कोलन मैनेजमेंट कंपनी सी। फिर 1996 तो फिर ये कंपनी का मैं नाम चेंज करके JG सिक्योरिटी रख दिता, जिहड़ी कि मेरे बच्चों के नाँ से बनी। कहिंदे ने पहला प्यार तो पहली कमाई कभी भी नहीं भुलती। तो आप जोड़े सब तो पुछते हैं कि उन्होंने अपनी पहली कमाई जब अपने घर दिती तो उन्होंने कहो जहा फील होया। हाँ जी, याद आ मैनू याद आ कि मेरी मैं जो पहले टाइम इतने पैकिंग की नौकरी करता सी, $10-10.50 दिहाड़ी से, तो $150 मेरी तनख्वाह मैं मिली सी। मैं अजय याद आ कि मैं बड़ा खुश सी जो मैं लंच टाइम से लैके घर आया, तो पिता जी उन्होंने लिया के तनख्वाह दिती। तो उन्होंने ये गल आखी, काका तू पैसे रख ला, तो सब तो पहला जाके गुरुद्वारे प्रसाद करा गया।
ਇਸ ਕਬਾਈ ਦੇ ਵਿੱਚ ਉਹ ਬਚਪਨ ਹੀ ਕੀ ਜਿਹਦੇ ਵਿੱਚ ਕੋਈ ਸ਼ਰਾਰਤਾਂ ਨਾ ਹੋਣ ਅਤੇ ਆਓ ਆਪਾਂ ਜੋੜੇ ਸਭ ਤੋਂ ਪੁੱਛਦੇ ਹਾਂ ਕਿ ਉਹਨਾਂ ਨੇ ਆਪਣੇ ਬਚਪਨ 'ਚ ਕਿਹੜੀਆਂ ਕਿਹੜੀਆਂ ਸ਼ਰਾਰਤਾਂ ਕੀਤੀਆਂ ਅਤੇ ਕਿਹੜੀ ਸ਼ਰਾਰਤਾਂ ਉਹਨਾਂ ਨੂੰ ਯਾਦ ਨੇ ਦਰਅਸਲ ਜੀ ਇਹ ਜਿਹੜੀ ਸ਼ਰਾਰਤਾਂ ਦੀ ਤੁਸੀਂ ਗੱਲ ਕੀਤੀ ਹੈ ਨਾ ਇਹ ਤਾਂ ਹਰ ਜੱਟਾਂ ਦਾ ਮੁੰਡਾ ਸ਼ਰਾਰਤੀ ਹੁੰਦਾ ਹੀ ਆ ਪਿੰਡਾਂ ਵਿੱਚ ਅਸੀਂ ਵੀ ਪੰਜ ਛੇ ਜਾਣੇ ਦੋਸਤ ਦੇ ਸੀ ਇੱਕ ਘੁਮਿਆਰ ਸਿੰਘ ਦਾ ਮੁੰਡਾ ਉਹਦਾ ਨਾਮ ਵੀ ਰਜਿੰਦਰ ਸੀ ਇੱਕ ਜਗੀਰਾ ਮੁੰਡਾ ਮੇਰਾ ਭਰਾ ਬਣਿਆ ਉਹ ਵੀ ਮਰ ਗਿਆ ਬਾਅਦ ਵਿੱਚ ਹੋਰ ਦੋ ਚਾਰ ਜਾਣੇ ਦੋਸਤ ਸੀ ਸ਼ਰਾਰਤਾਂ ਤਾਂ ਅਸੀਂ ਬਹੁਤ ਕਰਦੇ ਸੀ ਕਿਉਂਕਿ ਜਿਵੇਂ ਕਿਸੇ ਦੇ ਖਰਬੂਜੇ ਤੋੜ ਜਾਂਦੇ ਜਾਂ ਗੰਨੇ ਭਾਲਣ ਦੇ ਚੋਰੀ ਕਈ ਵਾਰੀ ਮੈਨੂੰ ਯਾਦ ਆ ਕਿ ਸਾਡੇ ਲਾਗੇ ਇੱਕ ਮਾਣੋ ਚਾਲ ਦਾ ਮੇਲਾ ਲੱਗਦਾ ਹੁੰਦਾ ਸੀ ਸਾਡੇ ਕੋਲ ਪੈਸੇ ਨਹੀਂ ਹੁੰਦੇ ਫਿਰ ਅਸੀਂ ਕਿਹਾ ਨਰਮਾ ਚੁਗਣਾ ਜਾ ਕੇ ਹਾਂਜੀ ਹੋਰ ਕਈ ਵਾਰੀ ਕੋਈ ਰੇਹੜੀ ਵਾਲਾ ਆ ਜਾਣਾ ਅੰਬ ਵੇਚਣ ਵਾਲਾ ਅਤੇ ਮੈਨੂੰ ਯਾਦ ਆ ਕਿ ਅਸੀਂ ਉਹਦੇ ਅੰਬ ਅੰਬ ਵੀ ਲੈ ਕੇ ਭੱਜਣਾ ਗੇਰੀ ਮਤਲਬ ਇਹੋ ਜਿਹੀਆਂ ਜਿਹੜੀਆਂ ਸ਼ਰਾਰਤਾਂ ਪਿੰਡਾਂ ਵਿੱਚ ਜਿਹੜੀਆਂ ਕਿ ਹੁਣ ਤਾਂ ਬੱਚਿਆਂ ਕੋਲ ਟਾਈਮ ਹੀ ਨਹੀਂ ਆ ਸਾਡਾ ਕੰਪਿਊਟਰ ਨਹੀਂ ਛੱਡਦਾ ਉਦੋਂ ਤਾਂ ਸ਼ਰਾਰਤਾਂ ਹੀ ਸਾਡੇ ਕੋਲ ਹਾਂਜੀ ਇਸ ਕਰਕੇ ਉਹ ਕਦੇ ਨਹੀਂ ਵੈਸੇ ਭੁੱਲਦੀਆਂ ਜ਼ਿੰਦਗੀ ਦੇ ਵਿੱਚ ਹਰ ਇਨਸਾਨ ਦੀ ਜ਼ਿੰਦਗੀ ਵਿੱਚ ਕੁਝ ਦੋਸਤ ਮਿੱਤਰ ਤਾਂ ਜ਼ਰੂਰ ਹੁੰਦੇ ਨੇ ਆਓ ਆਪਾਂ ਜਾਣਦੇ ਹਾਂ ਕਿ ਜੋੜੀਆ ਸਾਹਿਬ ਦੀ ਜ਼ਿੰਦਗੀ ਵਿੱਚ ਕਿਹੜੇ ਕਿਹੜੇ ਦੋਸਤ ਮਿੱਤਰ ਆਏ ਦਰਅਸਲ ਮੇਰੇ ਜਿੰਨੇ ਵੀ ਪੁਰਾਣੇ ਦੋਸਤ ਆ ਮੈਂ ਅੱਜ ਤੱਕ ਕਿਸੇ ਨੂੰ ਨਹੀਂ ਭੁੱਲਿਆ ਸਾਰਿਆਂ ਨੂੰ ਹੀ ਮੈਂ ਜਾ ਕੇ ਮਿਲ ਕੇ ਆਉਂਦਾ ਜਦੋਂ ਵੀ ਮੇਰੇ ਕੋਲ ਟਾਈਮ ਲੱਗਦਾ ਔਰ ਉਹਨਾਂ ਦੇ ਵਿਆਹਾਂ ਸ਼ਾਦੀਆਂ 'ਤੇ ਵੀ ਮੈਂ ਜਾਂਦਾ ਵੱਧ ਤੋਂ ਵੱਧ ਮੈਂ ਟਾਈਮ ਉਹਨਾਂ ਵਾਸਤੇ ਕੱਢਦਾ ਜਿਹਨਾਂ ਜਿਨ੍ਹਾਂ ਨੇ ਮੈਨੂੰ ਬੁਲਾਇਆ ਜਾਂ ਨਹੀਂ ਵੀ ਬੁਲਾਇਆ ਮੈਂ ਫਿਰ ਵੀ ਜਦੋਂ ਆਪਣੇ ਪਿੰਡ ਜਾਣਾ ਐਕਚੁਲੀ ਹੁਣ ਮੈਂ ਅੰਮ੍ਰਿਤਸਰ ਰਹਿੰਦਾ ਪਿੰਡੋਂ ਕਾਫੀ ਚਿਰ ਦੇ ਅਸੀਂ ਆਏ ਹੋਏ ਹਾਂ ਪਹਿਲਾਂ ਮੇਰੀ ਜ਼ਮੀਨ ਹੈਗੀ ਸੀ ਪਿੰਡ 50-50 ਕਿੱਲੇ ਮੈਂ 5-6 ਸਾਲ ਹੋ ਗਏ ਪਰ ਫਿਰ ਵੀ ਅਜੇ ਵੀ ਮੈਂ ਆਪਣੇ ਪਿੰਡ ਜਾ ਕੇ ਉੱਥੇ ਗੁਰਦੁਆਰੇ ਦੀ ਸੇਵਾ ਜਾਂ ਕਿਸੇ ਦੀ ਕੋਈ ਵੀ ਹੈਲਪ ਹੁੰਦੀ ਆ ਅਤੇ ਉਹ ਜਾ ਕੇ ਕਰਦੇ ਹਾਂ ਹਰ ਇਨਸਾਨ ਨੂੰ ਜ਼ਿੰਦਗੀ 'ਚ ਪਿਆਰ ਕਦੀ ਨਾ ਕਦੀ ਜ਼ਰੂਰ ਹੁੰਦਾ ਹੈ ਅਤੇ ਆਓ ਆਪਾਂ ਜੋੜੇ ਸਭ ਤੋਂ ਪੁੱਛਦੇ ਹਾਂ ਕਿ ਉਹਨਾਂ ਨੂੰ ਵੀ ਕਦੀ ਪਿਆਰ ਹੋਇਆ ਪਿਆਰ ਤਾਂ ਖੈਰ ਇਸ ਤਰ੍ਹਾਂ ਕਿ ਹੋਇਆ ਵਾ ਜਿਵੇਂ ਕਿ ਆਪਾਂ ਸਾਨੂੰ ਸਾਰਿਆਂ ਨੂੰ ਹੀ ਆਪਣੀ ਮਾਂ ਬੋਲੀ ਨਾਲ ਪਿਆਰ ਹੁੰਦਾ ਜਿਹੜਾ ਕਿ ਸਾਨੂੰ ਵੀ ਆਇਆ ਉਹ ਅਸੀਂ ਅੱਜ ਤੱਕ ਬੜਾ ਸੰਭਾਲ ਕੇ ਰੱਖਿਆ ਹੋਇਆ ਬਾਕੀ ਛੋਟੀ ਜਿਹੀ ਉਮਰ ਜਿੱਥੇ ਆ ਗਏ ਬਾਅਦ ਵਿੱਚ 18-19 ਸਾਲ ਦੀ ਉਮਰ ਵਿੱਚ ਘਰਦਿਆਂ ਨੇ ਸ਼ਾਦੀ ਕਰ ਦਿੱਤੀ ਪਿਆਰ ਦੀ ਕੋਈ ਸੁਰਸਰਤ ਜੀ ਨਹੀਂ ਆਈ ਕਰਨ ਦੀ ਵੀ ਨਾ ਕੋਈ ਗੱਲ ਹੀ ਹੋਈ ਬਣੀ ਹੈ ਜੋੜੀਆ ਸਾਹਿਬ ਆਪਣੀ ਮੈਰਿਡ ਲਾਈਫ ਬਾਰੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਕੁਝ ਦੱਸੋ ਮੇਰੀ ਮੈਰਿਜ ਜੀ 1976 ਵਿੱਚ ਹੋਈ ਸੀ ਮੇਰੇ ਸਹੁਰਾ ਸਾਹਿਬ ਇੱਥੇ ਹੁੰਦੇ ਸੀ ਮੈਂ ਝਬਾਲ ਪਿੰਡ ਵਿਆਹਿਆ ਬਾਬਾ ਬੁੱਢਾ ਸਾਹਿਬ ਲਾਗੇ ਝਬਾਲ ਅਤੇ ਮੇਰੇ 3 ਬੱਚੇ ਨੇ ਵੱਡਾ ਲੜਕਾ ਮੇਰਾ ਮੇਰੇ ਕੰਮ ਵਿੱਚ ਨਾਲ ਹੀ ਸਾਥ ਦੇ ਰਿਹਾ ਜਿਹੜੀ ਮੇਰੀ ਬੇਟੀ ਆ ਉਹ ਇਸ ਵੇਲੇ USA ਆ ਛੋਟਾ ਲੜਕਾ ਵੀ ਹੁਣ +2 ਕਰਕੇ ਸ਼ਾਇਦ ਆਸਟ੍ਰੇਲੀਆ ਪੜ੍ਹਨ ਵਾਸਤੇ ਜਾਵੇ ਅਤੇ ਆਓ ਹੁਣ ਚੱਲਦੇ ਹਾਂ ਹਰਜਿੰਦਰ ਸਿੰਘ ਜੀ ਦੀ ਫੈਮਿਲੀ ਵਿੱਚ ਔਰ ਜਾਣਦੇ ਹਾਂ ਕਿ ਉਹਨਾਂ ਦੇ ਫੈਮਿਲੀ ਮੈਂਬਰ ਕੀ ਸੋਚਦੇ ਨੇ ਜੋੜੀਆ ਜੀ ਦੇ ਬਾਰੇ ਪੇਸ਼ ਹਨ ਜੋੜੀਆ ਸਾਹਿਬ ਦੀ ਫੈਮਿਲੀ ਨਾਲ ਸਾਂਝੇ ਕੀਤੇ ਹੋਏ ਕੁਝ ਪਲ ਜਦੋਂ ਜੋੜੀਆ ਸਾਹਿਬ ਦੇ ਵੱਡੇ ਬੇਟੇ ਜਗਜੀਤ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅੱਜ ਅਸੀਂ ਜੋ ਕੁਝ ਵੀ ਹਾਂ ਪਾਪਾ ਜੀ ਕਰਕੇ ਹਾਂ ਅਤੇ ਆਪਣੇ ਪਾਪਾ ਜੀ ਦਾ ਬਹੁਤ ਬਹੁਤ ਥੈਂਕਸ ਕਰਦੇ ਹਾਂ ਜੋ ਸਾਨੂੰ ਪਹਿਚਾਣ ਪਾਪਾ ਜੀ ਨੇ ਬਣਾ ਕੇ ਦਿੱਤੀ ਹੈ ਅਤੇ ਜਦੋਂ ਅਸੀਂ ਪਬਲਿਕ ਵਿੱਚ ਜਾਈਦਾ ਹੈ ਬਹੁਤ ਇੱਜ਼ਤ ਮਾਣ ਮਿਲਦਾ ਹੈ ਅਸੀਂ ਇਹ ਇੱਜ਼ਤ ਮਾਣ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਾਂਗੇ ਅਤੇ ਅਸੀਂ ਆਪਣੇ ਪਾਪਾ ਜੀ ਦੇ ਬਿਜ਼ਨਸ ਨੂੰ ਦੋਨੋਂ ਭਰਾ ਮੈਂ ਅਤੇ ਮੇਰਾ ਛੋਟਾ ਭਰਾ ਇਹਨੂੰ ਹੋਰ ਵਧਾਵਾਂਗੇ ਜਗਜੀਤ ਸਿੰਘ ਜੀ ਨੇ ਇਹ ਵੀ ਕਿਹਾ ਕਿ ਮੈਂ ਬਾਬਾ ਜੀ ਦਾ ਬਹੁਤ ਬਹੁਤ ਥੈਂਕਸ ਕਰਦਾ ਹਾਂ ਉਸ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਹਾਂ ਜਿਹਨੇ ਮੈਨੂੰ ਇਹੋ ਜਿਹੇ ਪਰਿਵਾਰ ਵਿੱਚ ਜਨਮ ਦਿੱਤਾ ਅਤੇ ਮੈਨੂੰ ਇੰਨੇ ਅੱਛੇ ਮਾਂ ਬਾਪ ਮਿਲੇ ਅਕਸਰ ਇਹ ਵੇਖਣ ਵਿੱਚ ਆਉਂਦਾ ਹੈ ਕਿ ਜਦੋਂ ਕੋਈ ਆਪਣੀ ਜ਼ਮੀਨ ਨੂੰ ਆਪਣੇ ਵਤਨ ਨੂੰ ਛੱਡ ਕੇ ਦੂਜੀ ਕੰਟਰੀ 'ਚ ਜਾ ਵੱਸਦਾ ਹੈ ਤਾਂ ਉਹ ਆਪਣੀ ਮਾਂ ਬੋਲੀ ਨੂੰ ਭੁੱਲ ਜਾਂਦਾ ਹੈ ਅਤੇ ਚਲੋ ਆਪਾਂ ਜੋੜਿਆ ਜੀ ਤੋਂ ਪੁੱਛਦੇ ਹਾਂ ਕਿ ਉਹਨਾਂ ਦਾ ਅਤੇ ਉਹਨਾਂ ਦੀ ਫੈਮਿਲੀ ਦਾ ਪੰਜਾਬ ਆਉਣ ਨੂੰ ਕਿੰਨਾ ਕੁ ਜੀ ਕਰਦਾ ਹੈ ਪੰਜਾਬ ਦੇ ਪਿਆਰ ਦੀ ਇਸ ਤਰ੍ਹਾਂ ਇਹ ਗੱਲ ਹੈ ਜੀ ਇੱਥੇ ਹੋਂਗਕੋਂਗ ਵਿੱਚ ਤਕਰੀਬਨ ਸਭ ਤੋਂ ਪਹਿਲਾਂ ਮੈਂ ਆਪਣੇ ਬੱਚੇ ਇੰਡੀਆ ਆਪਣੇ ਪੜ੍ਹਨ ਵਾਸਤੇ ਭੇਜੇ ਸੀ ਤਾਂ ਜੋ ਆਪਣਾ ਪੰਜਾਬ ਦਾ ਕਲਚਰ ਔਰ ਆਪਣਾ ਵਿਰਸਾ ਸਿੱਖ ਸਕਣ ਔਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਉਸ ਟਾਈਮ 'ਤੇ ਉਹਨਾਂ ਨੂੰ ਕਾਫੀ ਸਾਲ ਮੈਂ ਜਿਹੜਾ ਵਾਪਸ ਇੰਡੀਆ ਭੇਜਿਆ ਸੀ ਉਹਦੇ ਹੀ ਮਤਲਬ ਉਹਦਾ ਹੀ ਫਲ ਆ ਕਿ ਉਹਨਾਂ ਨੂੰ ਔਰ ਸਾਨੂੰ ਆਪਣੇ ਪੰਜਾਬ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ ਔਰ ਮੈਂ ਵੀ ਹਰ ਦੂਸਰੇ ਤੀਸਰੇ ਮਹੀਨੇ ਜਾਂ 6 ਮਹੀਨਿਆਂ 'ਚ ਇੱਕ ਵਾਰ ਪੰਜਾਬ ਜ਼ਰੂਰ ਜਾਂਦਾ ਮੇਰੇ ਮਾਤਾ ਪਿਤਾ ਵੀ ਇਸ ਵੇਲੇ ਅੰਮ੍ਰਿਤਸਰ ਰਹਿੰਦੇ ਨੇ ਹੋਰ ਵੀ ਸਾਡੇ ਘਰ ਦੇ ਪਰਿਵਾਰ ਵੀ ਅਸੀਂ ਆਉਂਦੇ ਜਾਂਦੇ ਰਹਿੰਦੇ ਪੰਜਾਬ ਵਿੱਚ ਕਿਉਂਕਿ ਜਿੱਥੇ ਅਸੀਂ ਆਏ ਹਾਂ ਅਸੀਂ ਉਸ ਚੀਜ਼ ਨੂੰ ਭੁੱਲ ਨਹੀਂ ਸਕਦੇ ਸਾਡੇ ਪਿਛੋਕੜ ਉੱਥੋਂ ਦਾ ਅਤੇ ਉੱਥੇ ਪੜ੍ਹਦੇ ਵੀ ਰਹੇ 8 ਸਾਲ
ਇੰਡੀਆ ਪੜ੍ਹਦੇ ਰਹੇ ਜੋ ਪੰਜਾਬ 'ਚ ਜੇ ਲੱਗਦਾ ਉਹ ਹਮਲ 'ਚ ਨਹੀਂ ਲੱਗਦਾ ਉੱਥੇ ਦਾਦਾ ਦਾਦੀ ਜੀ ਵੀ ਉੱਥੇ ਰਹਿੰਦੇ ਨੇ ਪਿੰਡ ਵੀ ਸਾਡਾ ਉੱਥੇ ਆ ਅਤੇ ਬੇਸ਼ੱਕ ਹਾਂਗਕਾਂਗ ਬਹੁਤ ਦੇਰ ਹੋ ਗਈ ਰਹਿੰਦੇ ਨੂੰ ਮਗਰ ਜੋ ਵੀ ਹੈ ਦਿਲ 'ਚ ਇੱਕ ਚੀਜ਼ ਜਗ੍ਹਾ ਹੈਗੀ ਕਿ ਜੋ ਪੰਜਾਬ ਉਹ ਪੰਜਾਬ ਹੀ ਹੈ ਜੋ ਪੰਜਾਬ 'ਚ ਮਿਲ ਸਕਦਾ ਉਹ ਹਾਂਗਕਾਂਗ 'ਚ ਨਹੀਂ ਮਿਲ ਸਕਦਾ ਜੋ ਉੱਥੋਂ ਦਾ ਲੋਕਾਂ ਦਾ ਪਿਆਰ ਆ ਉਹ ਇੱਥੇ ਨਹੀਂ ਮਿਲਦਾ ਹਰਜਿੰਦਰ ਸਿੰਘ ਜੀ ਤੋਂ ਜਾਣਦੇ ਹਾਂ ਕਿ ਉਹਨਾਂ ਦੀ ਕਾਮਯਾਬੀ ਦੇ ਪਿੱਛੇ ਉਹਨਾਂ ਦੀ ਫੈਮਿਲੀ ਦਾ ਕੀ ਸਹਿਯੋਗ ਰਿਹਾ ਫੈਮਿਲੀ ਵੱਲੋਂ ਜੀ ਬਹੁਤ ਹੀ ਅੱਛਾ ਰਿਸਪੋਂਸ ਮਿਲਿਆ ਮੈਨੂੰ ਕਿਉਂਕਿ ਮੇਰੇ ਪਿਤਾ ਜੀ ਹੋਣਾ ਨੇ ਮੇਰੀ ਪਹਿਲਾਂ ਸ਼ੁਰੂ ਸ਼ੁਰੂ ਵਿੱਚ ਬਹੁਤ ਹੀ ਹੈਲਪ ਕੀਤੀ ਬਾਅਦ ਵਿੱਚ ਤਾਂ ਉਹ ਇੰਡੀਆ ਚਲੇ ਗਏ ਸੀ ਔਰ ਮੇਰੀ ਵਾਈਫ ਨੇ ਵੀ ਮੇਰਾ ਬੜਾ ਸਾਥ ਦਿੱਤਾ ਜਦੋਂ ਕਿ ਸਾਡਾ ਸਿਕਿਉਰਿਟੀ ਦਾ ਕੰਮ ਸੀ ਦੋ ਚਾਰ ਦਸ ਬੰਦੇ ਮੇਰੇ ਨਾਲ ਹਮੇਸ਼ਾ ਕਦੇ ਘਰ ਆਏ ਗਏ ਹਮੇਸ਼ਾ ਰੋਟੀ ਪਾਣੀ ਦਾ ਜਾਂ ਹੋਰ ਵੀ ਕਿਸੇ ਗੱਲੋਂ ਵੀ ਉਹਨਾਂ ਨੇ ਮਤਲਬ ਐਸਾ ਮੈਨੂੰ ਮੌਕਾ ਨਹੀਂ ਦਿੱਤਾ ਜਦੋਂ ਕਿ ਉਹ ਨਾਰਾਜ਼ ਹੋਏ ਹੋਣ ਜਾਂ ਕਿਸ ਤਰ੍ਹਾਂ ਔਰ ਮੇਰੇ ਬੱਚਿਆਂ ਨੇ ਵੀ ਮੇਰੇ ਨਾਲ ਕਾਫੀ ਜਿਹੜਾ ਵੱਡਾ ਲੜਕਾ ਵਾ ਉਹ ਕਾਫੀ ਚਿਰ ਤੋਂ ਮੇਰੇ ਨਾਲ ਕੰਮ ਕਰ ਰਿਹਾ ਔਰ ਬੜਾ ਇੱਜ਼ਤਮਾਨ ਔਰ ਪਹੁੰਚ ਦਿੱਤਾ ਸਾਰਾ ਕਹਿੰਦੇ ਨੇ ਇਨਸਾਨ ਦੀ ਕਾਮਯਾਬੀ ਦੇ ਪਿੱਛੇ ਕਿਸੇ ਨਾ ਕਿਸੇ ਦਾ ਹੱਥ ਹੁੰਦਾ ਹੈ ਅਤੇ ਆਓ ਆਪਾਂ ਪੁੱਛਦੇ ਹਾਂ ਕਿ ਜੋੜੀਆ ਸਾਹਿਬ ਦੀ ਕਾਮਯਾਬੀ ਦੇ ਪਿੱਛੇ ਕਿਹਦਾ ਹੱਥ ਸੀਗਾ ਅਤੇ ਉਹਨਾਂ ਦਾ ਕਿੰਨੇ ਕਿੰਨੇ ਸਾਥ ਦਿੱਤਾ ਦਰਅਸਲ ਇੱਦਾਂ ਜੀ ਮੈਂ ਸ਼ੁਰੂ 'ਚ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਕਿ ਮੈਂ ਪਹਿਲਾਂ ਸਿਕਿਉਰਿਟੀ 'ਚ ਕੰਮ ਕਰਦਾ ਸੀ ਫਿਰ ਇੱਕ ਦਿਨ ਅਚਾਨਕ ਹੀ ਮੇਰੇ ਦੋਸਤ ਭਾਅ ਜੀ ਗੁਰਮੁਖ ਸਿੰਘ ਹੋਣਾ ਨੇ ਮੈਨੂੰ ਫੋਨ ਕੀਤਾ ਕਹਿੰਦੇ ਵੀ ਤੂੰ ਡਰਾਈਵਰੀ ਲਾਈਨ 'ਚ ਆ ਜਾ ਉਹਨਾਂ ਨੇ ਮੈਨੂੰ ਡਰਾਈਵਰੀ ਸਿਖਾਈ ਫਿਰ ਮੈਂ ਇੱਕ ਸਿੰਧੀ ਕੋਲ ਕੰਮ ਕਰਨ ਲੱਗ ਪਿਆ ਹੋਰ ਵੀ ਦੋ ਤਿੰਨ ਸਿੰਧੀਆਂ ਕੋਲ ਮੈਂ ਪਹਿਲਾਂ ਡਰਾਈਵਰੀ ਕਰਦਾ ਰਿਹਾ ਫਿਰ ਇੱਕ ਦਿਨ ਅਚਾਨਕ ਕੀ ਹੋਇਆ ਕਿ ਮੈਂ ਪਾਰਕਿੰਗ ਸਰਵਿਸ ਦੀ ਨੌਕਰੀ ਕਰਦੇ ਸੀ ਅਸੀਂ ਪੰਜ ਛੇ ਮੁੰਡੇ ਉੱਥੇ ਰੋਜ਼ ਆਰ ਪੀਣਾ ਚੈਨੀਸ ਰੋਜ਼ ਖਾਣਾ ਖਾਣ ਆਉਂਦੇ ਸੀ ਇੱਕ ਚੈਨੀਸ ਨਾਲ ਮੇਰੀ ਗੱਲ ਹੋਈ ਉਹਨੇ ਮੈਨੂੰ ਕਿਹਾ ਕਿ ਪੁੱਛਿਆ ਕਿ ਤੂੰ ਮੇਰੇ ਕੋਲ ਕੰਮ ਕਰ ਸਕਦਾ ਮੈਂ ਇਹਨੂੰ ਯੈਸ ਕਰ ਦਿੱਤੀ ਉਸ ਤੋਂ ਬਾਅਦ ਫਿਰ ਮੈਂ ਕੁਝ ਮਹੀਨੇ ਉਹਦੇ ਕੋਲ ਕੰਮ ਕੀਤਾ ਅਤੇ ਉਹਨੇ ਮੇਰੀ ਮਿਹਨਤ ਦੇਖ ਕੇ ਅਤੇ ਬਾਅਦ ਵਿੱਚ ਮੈਨੂੰ ਕਿਹਾ ਕਿ ਸਿੰਘ ਤੂੰ ਮੇਰੀ ਡਰਾਈਵਰੀ ਵੀ ਨਾਲ ਨਾਲ ਕਰ ਔਰ ਮੈਂ ਤੈਨੂੰ ਇੱਕ ਕੰਪਨੀ ਬਣਾ ਕੇ ਦਿੰਦਾ ਸਿਕਿਉਰਿਟੀ ਦੀ ਕੰਪਨੀ ਜੋ ਕਿ ਤੁਹਾਡੇ ਇੰਡੀਆ ਵਿੱਚ ਤੇਰੇ ਲਈ ਕਾਫੀ ਠੀਕ ਰਹੂਗੀ ਅਤੇ ਮੈਂ ਇਹਨੂੰ ਯੈਸ ਕਰ ਦਿੱਤੀ ਫਿਰ ਉਹਨੇ ਹੀ ਸਾਰੀ ਮੇਰੀ ਹੈਲਪ ਕੀਤੀ ਔਫਿਸ ਵੀ ਉਹਨੇ ਮੈਨੂੰ ਦਿੱਤਾ ਸਾਰਾ ਕੰਮ ਮਤਲਬ ਉਹ ਹੀ ਮੇਰਾ ਕਰਦੇ ਸੀ ਅਤੇ ਮੈਂ ਉਹਦੇ ਕੋਲ ਇੱਕ ਸੀਨੀਅਰ ਡਰਾਈਵਰ ਹੋਣ ਦੇ ਨਾਤੇ ਸੀਨੀਅਰ ਦਾ ਮਤਲਬ ਇਹ ਹੈ ਕਿ ਮੇਰੇ ਥੱਲੇ 8-10 ਡਰਾਈਵਰ ਹੋਰ ਵੀ ਆਸਤੇ ਆਸਤੇ ਬਾਅਦ 'ਚ ਕੰਮ ਕਰ ਲੱਗ ਪਏ ਅਤੇ ਮੈਂ ਇਸ ਕਰਕੇ ਉਹਨੂੰ ਨਹੀਂ ਛੱਡ ਸਕਿਆ ਕਿਉਂਕਿ ਉਹਨੇ ਮੇਰੇ ਨਾਲ ਬਹੁਤ ਗੁਣ ਕੀਤਾ ਸੀ ਅਤੇ ਅਖੀਰ ਤੱਕ ਮੈਂ ਆਪ ਕੁਝ ਸਾਲ ਹੀ ਪਹਿਲਾਂ ਉਹਦੇ ਨਾਲੋਂ ਮਤਲਬ ਨੌਕਰੀ ਛੱਡੀ ਆ ਨਹੀਂ ਤਾਂ ਮੈਂ ਕਰਦਾ ਹੀ ਰਿਹਾ ਉਹਦੇ ਨਾਲ ਅਜੇ ਤੱਕ ਔਰ ਉਹਦਾ ਬਹੁਤ ਜ਼ਿਆਦਾ ਯੋਗਦਾਨ ਹੈ ਜਿਹਦਾ ਨਾਮ ਮਿਸਟਰ ਲੇਈਥੋਂਗ ਲੋਕ ਸੀ ਬੜਾ ਮਤਲਬ ਇੱਕ ਮਾਲਕ ਹੋਣ ਦੇ ਨਾਤੇ ਵੀ ਮੇਰੇ ਨਾਲ ਭਰਾਵਾਂ ਉਹ ਰਹਿੰਦਾ ਸੀ ਹਰਜਿੰਦਰ ਸਿੰਘ ਜੀ ਤੁਹਾਡਾ ਪੰਜਾਬੀ ਕਲਚਰ ਬਾਰੇ ਕੀ ਵਿਚਾਰ ਹੈ ਅਤੇ ਤੁਸੀਂ ਹਾਂਗਕਾਂਗ ਵਿੱਚ ਆਪਣੇ ਪੰਜਾਬੀ ਕਲਚਰ ਵਾਸਤੇ ਕੀ ਕਰ ਰਹੇ ਹੋ ਪੰਜਾਬੀ ਕਲਚਰ ਨੂੰ ਜੀ ਅਸੀਂ ਬਹੁਤ ਪਿਆਰ ਕਰਦੇ ਹਾਂ ਪੰਜਾਬੀ ਕਲਚਰ ਜਿਹੜਾ ਇਹ ਕਿਸੇ ਦੀ ਕੋਈ ਜਾਣ ਪਛਾਣ ਦੇ ਮਹਿਤਾਜ ਨਹੀਂ ਹੈਗਾ ਕਿਉਂਕਿ ਇਸ ਟਾਈਮ ਦੇ ਉੱਤੇ ਦੁਨੀਆ ਦੇ ਹਰ ਕੋਨੇ ਦੇ ਉੱਤੇ ਹੀ ਪੰਜਾਬੀ ਕਲਚਰ ਜਿਹੜਾ ਹੈ ਬਹੁਤ ਹੀ ਚੰਗੀ ਤਰ੍ਹਾਂ ਫੈਲਿਆ ਹੋਇਆ ਔਰ ਬੜਾ ਹੀ ਇੱਜ਼ਤ ਮਾਣ ਹੈ ਇਹਦਾ ਹਰ ਪਾਸੇ ਬਾਕੀ ਜਿਹੜੀ ਸਾਡੇ ਪਿਆਰ ਦੀ ਗੱਲ ਹੈ ਉਹ ਤੁਸੀਂ ਦੇਖ ਹੀ ਰਹੇ ਹੋ ਕਿ ਅਸੀਂ ਇਸ ਟਾਈਮ 'ਤੇ ਵੀ ਆਪਣਾ ਦਾੜੀ ਕੇਸ ਰੱਖੇ ਆ ਪੱਗ ਬੱਧੀ ਆ ਮਤਲਬ ਇੱਕ ਕਲਚਰ ਨੂੰ ਪਿਆਰ ਕਰਨ ਦਾ ਹੀ ਸਬੂਤ ਆ ਪੰਜਾਬੀ ਕਲਚਰ ਬਾਰੇ ਜੀ ਇਸ ਤਰ੍ਹਾਂ ਵਾ ਕਿ ਸਭ ਤੋਂ ਪਹਿਲਾਂ ਇੱਥੇ ਕਾਫੀ ਸਾਹਿਬ ਪੁਰਾਣਾ ਇੱਕ ਕਲੱਬ ਹੈ ਖਾਲਸਾ ਨੌਜਵਾਨ ਸਭਾ ਉਹਨਾਂ ਨੇ ਉਹਨਾਂ ਦਾ ਵੀ ਮੈਂ ਮੈਂਬਰ ਹਾਂ ਸ਼ੁਰੂ ਤੋਂ ਹੀ ਉਹਨਾਂ ਨੇ ਵੀ ਟਾਈਮ ਟੂ ਟਾਈਮ ਆਪਣਾ ਪੰਜਾਬੀ ਕਲਚਰ ਵਾਸਤੇ ਬੱਚਿਆਂ ਦੇ ਮਤਲਬ ਜਿਵੇਂ ਦਸਤਾਰ ਦਾ ਇਹ ਮੁਕਾਬਲੇ ਕਰਾਉਂਦੇ ਸੀ ਹੋਰ ਇਹੋ ਜਿਹੇ ਗੁਰਪੁਰਬ ਮਨਾਉਂਦੇ ਸੀ ਫਿਰ ਆਪਣੇ ਇੱਥੇ ਹੁਣ ਇੱਕ ਕਲੱਬ ਹੈ ਉਹ ਵੀ ਬਹੁਤ ਕੁਝ ਕਰ ਰਿਹਾ ਵਾ ਯੂਥ ਕਲੱਬ ਉਹਦਾ ਵੀ ਮੈਂ ਮੈਂਬਰ ਹਾਂ ਉਹ ਵੀ ਵਿਸਾਖੀ ਦੇ ਉੱਤੇ ਜਾਂ ਅੱਗੋਂ ਪਿੱਛੋਂ ਵੀ ਜਦੋਂ ਵੀ ਕੋਈ ਚਾਂਸ ਉਹਨਾਂ ਨੂੰ ਮਿਲਦਾ ਅੱਛੇ ਅੱਛੇ ਸਿੰਗਰ ਮੰਗਾ ਕੇ ਉੱਥੋਂ ਅਤੇ ਪ੍ਰੋਗਰਾਮ ਕਰਾਉਂਦੇ ਨੇ ਜਿਹੜਾ ਕਿ ਸਾਡੇ ਬੱਚਿਆਂ ਨੂੰ ਪਤਾ ਲੱਗਦਾ ਰਹੇ ਕਿ ਸਾਡਾ ਪੰਜਾਬੀ ਕਲਚਰ ਕੀ ਆ ਫਿਰ ਆ ਪਿਛਲੇ ਸਾਲ ਹੀ ਐਸੇ ਸਾਲ ਹੀ ਅਸੀਂ ਇੱਕ ਪੰਜਾਬੀ ਦਾ ਆਪਣਾ ਵਿਸਾਖੀ ਮੇਲਾ ਕਰਾਇਆ ਸੀ ਜਿਹੜਾ ਕਿ ਬਹੁਤ ਅੱਛਾ ਕਰਾਇਆ ਸੀ ਹੋਰ ਵੀ ਗੁਰਦੁਆਰੇ ਦੀ ਪੀੜ੍ਹੀ ਪ੍ਰਬੰਧਕ ਕਮੇਟੀ ਆ ਉਹ ਵੀ ਬਹੁਤ ਕੁਝ ਕਰਦੀ ਰਹਿੰਦੀ ਹੈ ਇਹਦੇ ਪੰਜਾਬੀ ਕਲਚਰ ਬਾਰੇ ਜਿਵੇਂ ਕਿ ਅਸੀਂ ਸਾਰੇ ਰਲ ਕੇ ਅੱਛੇ ਅੱਛੇ ਸੰਤ ਮਹਾਂਪੁਰਸ਼ਾਂ ਨੂੰ ਇੱਥੇ ਬੁਲਾਉਂਦੇ ਹਾਂ ਕੀਰਤਨੀਆਂ ਨੂੰ ਬੁਲਾਉਂਦੇ ਹਾਂ ਅਤੇ ਇਸ ਕਰਕੇ ਜਿੰਨਾ ਵੀ ਵੱਧ ਤੋਂ ਵੱਧ ਸਾਡੇ ਕੋਲੋਂ ਯੋਗਦਾਨ ਪੈਂਦਾ ਜੀ ਅਸੀਂ ਉਹ ਪਾਉਂਦੇ ਅਸੀਂ ਹੁਣ ਤੱਕ ਜਾਣਿਆ ਕਿ ਜੋੜਿਆ ਜੀ ਪੰਜਾਬ ਅਤੇ ਪੰਜਾਬੀਅਤ ਵਾਸਤੇ ਕਾਫੀ ਕੁਝ ਕਰ ਰਹੇ ਹਨ ਅਤੇ ਚਲੋ ਆਪਾਂ ਜੋੜਿਆ ਸਾਹਿਬ ਤੋਂ ਇਹ ਪੁੱਛਦੇ ਹਾਂ ਕਿ ਉਹ ਹਾਂਗਕਾਂਗ ਵਿੱਚ ਪੰਜਾਬੀਆਂ ਵਾਸਤੇ ਕੀ ਕੁਝ ਕਰ ਰਹੇ ਨੇ ਅਤੇ ਉਹਨਾਂ ਲੋਕਾਂ ਵਾਸਤੇ ਕੀ ਕਰ ਰਹੇ ਨੇ ਜੋ ਮੁਸੀਬਤ 'ਚ ਹੁੰਦੇ ਨੇ ਇਹ ਤਾਂ ਟਾਈਮ ਟੂ ਟਾਈਮ ਗੱਲ ਹੁੰਦੀ ਜਿਵੇਂ ਕਿ ਮੈਂ ਅੱਜ ਤੋਂ 5-7 ਸਾਲ ਪਹਿਲਾਂ ਦੀ ਗੱਲ ਆ ਕਿ ਜਿੱਥੇ ਅਸੀਂ ਕੰਮ ਕਰਦੇ ਸੀ
ਉੱਥੇ ਇੱਕ ਚਾਈਨੀਜ਼ ਕੰਪਨੀ ਵਿੱਚ ਕੋਈ 250-300 ਕੁੜੀ ਨੂੰ ਮੈਂ ਕੰਮ 'ਤੇ ਲਵਾਇਆ ਹੋਇਆ ਸੀ। 50-60 ਆਪਣੇ ਪੰਜਾਬੀ ਮੁੰਡੇ ਵੀ ਸੀ ਜਿਨ੍ਹਾਂ ਨੂੰ ਮੈਂ ਆਪ ਕਹਿ ਕੇ ਉਹਨਾਂ ਨੂੰ ਕੰਮ 'ਤੇ ਰਖਾਇਆ ਸੀ। ਬਾਕੀ ਹੋਰ ਵੀ ਇੱਕ ਦੋ ਕੰਪਨੀਆਂ ਹੈਗੀਆਂ ਨੇ ਇੱਥੇ ਹਾਂਗਕਾਂਗ ਵਿੱਚ ਜਿੱਥੇ ਮੈਂ ਜਦੋਂ ਤਾਂ ਉਹਨਾਂ ਨੂੰ ਆਰਮੀਆਂ ਦੀ ਲੋੜ ਹੁੰਦੀ ਹੈ ਅਤੇ ਮੈਂ ਵੱਧ ਤੋਂ ਵੱਧ ਪੰਜਾਬੀ ਕੁੜੀਆਂ ਉੱਥੇ ਮਤਲਬ ਨੌਕਰੀ 'ਤੇ ਭੇਜ ਦਿੰਦਾ। ਉਸ ਤੋਂ ਬਾਅਦ ਜਿਵੇਂ ਇੰਡੀਆ ਤੋਂ ਟੂਰਿਸਟ ਆ ਜਾਂਦੇ ਨੇ ਜਿਹੜੇ ਕਿ ਏਜੰਟਾਂ ਦੇ ਧੱਕੇ ਚੜ੍ਹੇ ਹੁੰਦੇ ਆ, ਉਹਨਾਂ ਨੂੰ ਹੀ ਟਾਈਮ ਟੂ ਟਾਈਮ ਉਹਨਾਂ ਦੀ ਵੀ ਮਦਦ ਕਰਦੇ ਰਹੀਦਾ, ਜਿਵੇਂ ਕਿ ਕਿਸੇ ਨੂੰ ਟਿਕਟ ਲੈ ਕੇ ਦੇ ਦਿੱਤੀ ਜਾਂ ਕਿਸੇ ਨੂੰ ਰਹਿਣ ਦਾ ਖਰਚਾ ਦੇ ਦਿੱਤਾ ਜਾਂ ਕੋਈ ਹੋਰ ਕਿਸੇ ਦੀ ਕੋਈ ਮਾਈਕ ਸੇਵਾ ਕਰ ਦਿੱਤੀ, ਸਹਾਇਤਾ ਕਰ ਦਿੱਤੀ। ਪਰ ਇਸ ਤਰ੍ਹਾਂ ਜੋ ਵੀ ਹੋ ਸਕਦਾ ਉਹ ਕਰਦੇ ਹਾਂ ਜੀ ਪੰਜਾਬੀਆਂ ਵਾਸਤੇ। ਮੇਰੀ ਸਿਕਿਉਰਿਟੀ ਦੀ ਕੰਪਨੀ ਵਿੱਚ ਵੀ ਜੀ ਮੋਸਟਲੀ ਮੇਰੇ ਕੋਲ ਜਿੰਨੇ ਵੀ ਹੈਗੇ ਨੇ ਸਾਰੇ ਪੰਜਾਬੀ ਰੱਖੇ ਹੋਏ ਨੇ। ਮੈਂ ਇਹੀ ਸੋਚਦਾ ਕਿ ਵੱਧ ਤੋਂ ਵੱਧ ਪੰਜਾਬੀਆਂ ਨੂੰ ਕੰਮ ਦਿੱਤਾ ਜਾਵੇ। ਜੋੜਿਆ ਸਾਹਿਬ, ਤੁਸੀਂ ਇਸ ਪੋਜੀਸ਼ਨ 'ਤੇ ਪਹੁੰਚ ਕੇ ਕਿਹੋ ਜਿਹਾ ਫੀਲ ਕਰ ਰਹੇ ਹੋ? ਐਕਚੁਲੀ ਮੈਂ ਬਹੁਤ ਛੋਟੀ ਉਮਰ ਵਿੱਚ ਇੱਥੇ ਆ ਗਿਆ ਸੀ। 1971 ਦਾ ਮੈਂ ਇੱਥੇ ਆਇਆ ਹੋਇਆ। ਉਸ ਤੋਂ ਬਾਅਦ ਇੱਥੇ ਆ ਕੇ ਬਹੁਤ ਜ਼ਿਆਦਾ ਮਿਹਨਤ ਕੀਤੀ ਹਰ ਪੱਖੋਂ ਹੀ। ਪਰ ਲੇਕਿਨ ਅੱਜ ਜਿਵੇਂ ਤੁਸੀਂ ਕਹਿ ਰਹੇ ਹੋ, ਪੁੱਛ ਰਹੇ ਹੋ ਕਿ ਕੀ ਫੀਲ ਕਰ ਰਹੇ ਹੋ, ਅੱਜ ਅਸੀਂ ਫੀਲ ਬਹੁਤ ਅੱਛਾ ਕਰ ਰਹੇ ਹਾਂ ਕਿਉਂਕਿ ਜੋ ਸਤਿਗੁਰੂ ਨੇ ਸਾਨੂੰ ਅੱਜ ਤੱਕ ਦਿੱਤਾ, ਸ਼ਾਇਦ ਇਹਦੀ ਸਹੀ ਕਦੇ ਸੋਚਿਆ ਨਹੀਂ ਸੀ ਜ਼ਿੰਦਗੀ ਵਿੱਚ ਕਿ ਅਸੀਂ ਇਸ ਤੋਂ ਤੱਕ ਪਹੁੰਚ ਜਾਵਾਂਗੇ। ਲੇਕਿਨ ਫਿਰ ਵੀ ਵਾਹਿਗੁਰੂ ਦਾ ਲੱਖ ਲੱਖ ਸ਼ੁਕਰੀਆ ਕਿ ਅਗਰ ਜੇ ਅਸੀਂ ਮਿਹਨਤ ਕੀਤੀ ਆ ਤਾਂ ਸਾਨੂੰ ਉਸ ਮਿਹਨਤ ਦਾ ਸਤਿਗੁਰੂ ਨੇ ਮਤਲਬ ਫਲ ਜ਼ਰੂਰ ਦਿੱਤਾ। ਔਰ ਬੜਾ ਅੱਛਾ ਫੀਲ ਕਰ ਰਹੇ ਹਾਂ, ਸਾਰੀ ਫੈਮਿਲੀ ਇਕੱਠੇ ਹਾਂ ਇੱਥੇ। ਕੋਈ ਮਹਾਰਾਜ ਦਾ ਬੜਾ ਸ਼ੁਕਰਾਨਾ, ਵੈਸੇ ਤਾਂ ਇਨਸਾਨ ਰਾਜਦਾ ਤਾਂ ਕਿਸੇ ਗੱਲੋਂ ਵੀ ਨਹੀਂ, ਪਰ ਅਸੀਂ ਸੰਤੁਸ਼ਟ ਹਾਂ ਬਿਲਕੁਲ ਕਿ ਅਸੀਂ ਖੁਸ਼ ਹਾਂ ਬਹੁਤ ਕਿ ਇੱਥੇ ਰਹਿ ਕੇ। ਅਤੇ ਆਓ ਹੁਣ ਜਾਣਦੇ ਹਾਂ ਕਿ ਫਸਟ ਤੋਂ ਅਰਸ਼ ਤੱਕ ਪ੍ਰੋਗਰਾਮ ਦੇਖਣ ਵਾਲੇ ਦਰਸ਼ਕਾਂ ਨੂੰ ਜੋੜਿਆ ਜੀ ਕੀ ਮੈਸੇਜ ਦੇਣਾ ਚਾਹੁੰਦੇ ਨੇ? ਚੈਨਲ ਦੇਖ ਰਿਹਾ ਜਿਹੜੇ ਵੀ ਮੇਰੇ ਭੈਣ ਭਰਾ ਪੰਜਾਬੀ ਜੋ ਵੀ ਦੇਖ ਰਹੇ ਆ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਦਾ ਵਾਂ, ਇਹੀ ਮੈਸੇਜ ਦੇਣਾ ਵਾਂ ਕਿ ਜਿੰਨਾ ਅਸੀਂ ਪ੍ਰਦੇਸ਼ਾਂ ਵਿੱਚ ਭੱਜਣ ਬਾਰੇ